ਹੈਲੋ ਗਾਇਜ਼, ਵੈਲਕਮ ਟੂ ਮਾਈ ਚੈਨਲ। ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹੈਗੇ ਆ ਵੀ ਇੱਕ ਮੰਥ ਦੇ ਮੇਰੇ ਕਿਹੜੇ ਐਕਸਪੈਂਸਿਸ ਹੋਏ ਤੇ ਮੈਂ ਇੱਥੇ ਆ ਕੇ ਕੀ ਗਲਤੀ ਕੀਤੀ ਆ। ਹੈਡਫੋਨ ਮੈਂ ਤਾਂ ਲਗਾਏ ਕਿਉਂਕਿ ਹਵਾ ਬਹੁਤ ਚੱਲ ਰਹੀ ਆ, ਸੋ ਆਈ ਡੋਂਟ ਵਾਂਟ ਕਿ ਕਿਸੇ ਤਰ੍ਹਾਂ ਦੀ ਵੀ ਨੋਇਸ ਆਵੇ। ਸੋ ਮੇਨਲੀ ਜਿਹੜਾ ਤੁਹਾਡਾ ਐਕਸਪੈਂਸ, ਜੇਕਰ ਆਪਾਂ ਮੈਂ ਸਾਰੀ ਸਟੋਰੀ ਦੀ ਗੱਲ ਕਰਾਂ ਹੈ ਨਾ, ਮੈਨੂੰ ਜਿਵੇਂ 1 ਮਹੀਨਾ ਹੋ ਹੀ ਗਿਆ, ਤਾਂ ਜਿਹੜਾ ਤੁਹਾਡਾ ਸਭ ਤੋਂ ਪਹਿਲਾਂ ਆਉਂਦਿਆਂ ਸਾਰ ਜਿਹੜਾ ਤੁਹਾਡਾ ਖਰਚਾ ਹੋਣਾ ਦੈਟ ਇਜ਼ ਯੋਰ ਰੈਂਟ। ਠੀਕ ਹੈ, ਰੈਂਟ ਦਾ ਜਿਹੜਾ ਤੁਹਾਡਾ ਮੇਨ ਖਰਚਾ ਹੈਗਾ ਗਾ। ਸੋ ਮੇਨਲੀ ਆਮ ਤੌਰ 'ਤੇ ਜੇਕਰ ਆਪਾਂ ਗੱਲ ਕਰੀਏ ਤਾਂ ਫਿਰ ਤੁਹਾਨੂੰ $400 ਵੀ ਦੇਣਾ ਪੈ ਸਕਦਾ ਅਤੇ $500 ਵੀ ਦੇਣਾ ਪੈ ਸਕਦਾ। ਸੋ ਤੁਹਾਡੇ ਪਲੇਸ 'ਤੇ ਡਿਪੈਂਡ ਕਰਦਾ ਹੈਗਾ ਹੈ ਨਾ। ਅਤੇ ਜਿਹੜਾ ਮੇਰਾ ਐਕਸਪੈਂਸ ਸਭ ਤੋਂ ਵੱਡਾ ਹੋਇਆ ਸੀਗਾ, ਸੋ ਦੈਟ ਵਾਜ਼ ਲਾਈਕ 350। ਠੀਕ ਹੈ, ਉਹ ਰੈਂਟ ਦਾ ਹੀ ਸੀਗਾ। ਅਤੇ ਤੁਸੀਂ ਵੀ ਵੇਖੋਗੇ ਬੈਗ ਚੱਕ ਕੇ ਅਤੇ ਲੱਗਿਆ ਪਿਆ ਕੰਮ 'ਤੇ ਹੈ ਨਾ। ਤਾਂ ਮੈਂ ਆਇਆ ਸੀ ਆਪਦੀ ਕੰਮ ਵਾਲੀ ਦੀ ਜਗ੍ਹਾ 'ਤੇ ਅਤੇ ਉੱਥੇ ਫਿਰ ਓਪਨ ਨਹੀਂ ਹੋਇਆ। ਸੋ ਮੈਂ ਕਿਹਾ ਕਿਉਂ ਨਾ ਯੂਟੀਲਾਈਜ਼ ਕੀਤਾ ਜਾਵੇ ਟਾਈਮ। ਸੋ ਸੋਰੀ। ਅਤੇ ਅੱਗੇ ਫਿਰ ਜਿਹੜਾ ਮੇਨ ਜਿਹੜਾ ਹੋਰ ਤੁਹਾਡਾ ਖਰਚਾ ਆਉਂਦਾ ਹੈਗਾ ਗਾ, ਜਿਹੜਾ ਕਿ ਮੈਂ ਐਕਸਪੀਰੀਅੰਸ ਕੀਤਾ ਸੀਗਾ, ਜਿਵੇਂ ਵੀ ਉਸ ਤੋਂ ਬਾਅਦ ਆ ਜਾਂਦਾ ਹੈਗਾ ਫੂਡ ਦਾ। ਠੀਕ ਹੈ, ਫੂਡ ਜਿਹੜਾ ਹੈਗਾ, ਜੇ ਤੁਸੀਂ ਘਰੇ ਆਪਦਾ ਸਾਰਾ ਪ੍ਰੀਪੇਅਰ ਕਰਕੇ ਚੱਲਦੇ ਹੋ ਨਾ, ਤਾਂ ਫਿਰ ਫੂਡ ਮੇਨਲੀ ਤੁਹਾਡਾ ਉਹਦੇ ਵਿੱਚ ਖਰਚਾ ਆਏਗਾ ਹਾਰਡਲੀ ਆਈ ਥਿੰਕ ਅਬਾਊਟ 200 ਤੋਂ 300 ਦੇ ਵਿੱਚ। ਅਤੇ ਮੈਂ ਫਿਰ ਘਰੇ ਹੁੰਦਾ ਸੀ, ਬਟ ਆਪਾਂ ਨੂੰ ਕੁਕਿੰਗ ਤਾਂ ਹਾਲੇ ਤੱਕ ਆਉਂਦੀ ਨਹੀਂ ਹੈ ਨਾ ਪ੍ਰੋਪਰਲੀ, ਅਤੇ ਨਾ ਹੀ ਕੋਈ ਵੀ ਰੋਟੀਆਂ ਵਗੈਰਾ ਬਣਾਉਂਦਾ ਸੀਗਾ। ਆਟਾ ਹੀ ਨਹੀਂ ਸੀ ਘਰੇ, ਸਾਰੇ ਬਾਹਰੋਂ ਹੀ ਖਾ ਪੀ ਕੇ ਆਉਂਦੇ ਸੀਗੇ। ਅਤੇ ਸੋ ਮੇਰਾ ਜਿਹੜਾ ਮੇਨ ਖਰਚਾ ਹੋਇਆ ਹੈਗਾ ਦੂਸਰਾ, ਉਹ ਹੋਇਆ ਫੂਡ ਦਾ। ਠੀਕ ਹੈ, ਦੈਟ ਇਜ਼ ਅਰਾਊਂਡ $300। ਅਤੇ ਉਹ ਵੀ ਸਾਰਾ ਬਸ ਬਾਹਰੋਂ ਹੀ ਚੱਲਿਆ ਹੈਗਾ। ਅਤੇ ਕਦੇ ਟਿਮ ਚਲੇ ਗਏ, ਕਦੇ ਕਿਤੇ ਖਾਣ ਚਲੇ ਗਏ, ਕਦੇ ਕਿਤੇ ਖਾਣ ਚਲੇ ਗਏ। ਸੋ ਉਸ ਹਿਸਾਬ ਨਾਲ ਚੱਲਦਾ ਹੀ ਹੈ ਸਾਰਾ ਕੰਮ ਹੀ। ਠੀਕ ਹੈ, ਬਾਹਰੋਂ ਹੀ ਚਲਾਇਆ ਸੀ ਸਾਰਾ ਪੂਰਾ ਮੰਥ। ਅਤੇ ਫਿਰ ਉਸ ਤੋਂ ਬਾਅਦ ਜਿਹੜਾ ਨੈਕਸਟ ਸਭ ਤੋਂ ਵੱਡਾ ਐਕਸਪੈਂਸ ਸੀ ਮੇਰਾ, ਉਹ ਹੁਣ ਆਪਾਂ ਆਏ ਹਾਂ ਹੈ ਨਾ। ਰਹਿਣ ਦਾ ਵੀ ਆਪਾਂ ਪ੍ਰਬੰਧ ਕਰ ਲਿਆ, ਖਾਣ ਪੀਣ ਦਾ ਵੀ ਆਪਾਂ ਪ੍ਰਬੰਧ ਕਰ ਲਿਆ। ਸੋ ਨੈਕਸਟ ਆਪਣਾ ਜਿਹੜਾ ਮੇਨ ਖਰਚਾ ਆਉਂਦਾ ਹੈਗਾ ਦੈਟ ਇਜ਼ ਯੋਰ ਫੋਨ ਬਿੱਲ, ਕਿਉਂਕਿ ਆਉਂਦੇ ਸਰ ਤੁਹਾਨੂੰ ਫੋਨ ਤਾਂ ਲੈਣਾ ਹੀ ਪੈਂਦਾ। ਠੀਕ ਹੈ, ਅਤੇ ਫੋਨ ਬਿੱਲ ਜਿਹੜਾ ਹੈਗਾ ਗਾ, ਦੈਟ ਇਜ਼ ਅਰਾਊਂਡ ਮੇਰਾ $100 ਬਿੱਲ ਆਉਂਦਾ ਹੈਗਾ ਮੰਥ ਦਾ। ਰੀਜ਼ਨ ਕਿਉਂਕਿ ਇੱਕ ਤਾਂ ਮੈਂ ਲਿਆ ਥੋੜ੍ਹਾ ਐਕਸਪੈਂਸਿਵ ਆ ਪਲਾਨ, ਦੂਸਰਾ ਉਹ ਇਹੋ ਜਿਹਾ ਹੈਗਾ ਵੀ ਉਹਦੀ ਬੇਸਮੈਂਟ ਦੇ ਵਿੱਚ ਵੀ ਰੇਂਜ ਆਉਂਦੀ ਹੈ। ਜੇ ਹੋਰ ਪਲਾਨਸ ਵੀ ਆਪਾਂ ਲੈਂਦੇ ਹਾਂ ਹੈ ਨਾ, ਜੇ ਹੋਰ ਕੰਪਨੀ ਦੇ ਤਾਂ ਫਿਰ ਉਹਦੇ ਬੇਸਮੈਂਟ ਦੇ ਵਿੱਚ ਜਿਹੜੀ ਇਹ ਪ੍ਰੋਬਲਮ ਆ ਜਾਂਦੀ ਹੈਗੀ ਆ। ਤਾਂ ਹੀ ਫਿਰ ਮੈਂ ਕਿਹਾ ਵੀ ਆਪਾਂ ਵੀ ਸ਼ੇਰੇ ਵਾਲੇ ਹੀ ਲੈਣਾ, ਅਤੇ ਹੋਏ ਅਤੇ ਲਿਆ ਵੀ। ਫਿਰ ਆਪਣੇ ਕੋਲ 30 GB ਹੁੰਦਾ ਅਨਲਿਮਿਟਿਡ ਹਾਈ ਸਪੀਡ ਡੇਟਾ ਮੰਥ ਦਾ। ਸੋ 1 GB ਡੇਲੀ ਦਾ ਮੈਂ ਕਹਿੰਦਾ ਬਹੁਤ ਹੈ। YouTube ਵੀਡੀਓਜ਼ ਆਪਾਂ ਪੂਰੀਆਂ ਚਲਾ ਕੇ ਵੇਖਣੀਆਂ HD ਦੇ ਵਿੱਚ। ਠੀਕ ਹੈ, ਹੋਰ ਨਹੀਂ ਕੁਛ ਆਪਾਂ ਵੇਖੀ ਦਾ। ਅਤੇ ਫਿਰ ਉਸ ਤੋਂ ਬਾਅਦ ਮੇਰੀ ਇੱਕ ਸਭ ਤੋਂ ਵੱਡੀ ਦਿੱਕਤ, ਜਿਹੜੀ ਮੇਰੀ ਸਭ ਤੋਂ ਵੱਡੀ ਗਲਤੀ ਸੀਗੀ, ਉਹ ਸੀਗੀ ਮੈਂ SIN ਨੰਬਰ ਪਹਿਲਾਂ ਨਹੀਂ ਸੀ ਲਿਆ। SIN ਨੰਬਰ ਮੈਂ ਲਿਆ ਬਾਅਦ ਵਿੱਚ। ਸੋ ਹੁਣ SIN ਨੰਬਰ ਬਾਅਦ ਵਿੱਚ ਲੈਣ ਦਾ ਪ੍ਰੋਬਲਮ ਕੀ ਆਈ ਮੈਨੂੰ ਇਹ ਆਈ ਵੀ ਜਦੋਂ ਵੀ ਆਪਾਂ SIN ਨੰਬਰ ਲੈਂਦੇ ਹਾਂ ਨਾ, ਤਾਂ ਫਿਰ ਉਹ ਤੁਹਾਨੂੰ ਬੈਂਕ 'ਚ ਅਪਡੇਟ ਕਰਨਾ ਪੈਂਦਾ, ਅਤੇ ਉਸ ਤੋਂ ਬਾਅਦ ਹੀ ਤੁਹਾਨੂੰ ਕ੍ਰੈਡਿਟ ਕਾਰਡ ਮਿਲਦਾ। ਸੋ ਮੇਰੇ ਕੋਲ ਕੁਝ ਕੈਸ਼ ਸੀਗਾ ਪਹਿਲਾਂ ਹੀ। ਠੀਕ ਹੈ, ਉਹ ਹਾਲੇ ਤੱਕ ਵੈਸੇ ਅਨਟੱਚ ਹੈ। ਅਤੇ ਡੈਬਿਟ ਕਾਰਡ ਤਾਂ ਮੈਨੂੰ ਵੀ ਜਾਂਦਿਆਂ ਸਾਰੀ ਦਿੱਤਾ ਸੀ ਉਹਨਾਂ ਨੇ, ਕਹਿੰਦੇ ਵੀ ਆ ਤੁਹਾਡਾ ਡੈਬਿਟ ਕਾਰਡ ਆ ਅਤੇ ਤੁਸੀਂ ਵਰਤ ਸਕਦੇ ਹੋ। ਤਾਂ ਜਿਹੜਾ ਕ੍ਰੈਡਿਟ ਕਾਰਡ ਹੈਗਾ, ਤੁਸੀਂ ਮੇਨ ਫੋਕਸ ਉਹਦੇ ਉੱਪਰ ਰੱਖੋ ਵੀ ਤੁਸੀਂ ਕ੍ਰੈਡਿਟ ਕਾਰਡ ਨੂੰ ਵਰਤਣਾ ਹੈਗਾ ਅਤੇ ਆਪਦੀ ਕ੍ਰੈਡਿਟ ਹਿਸਟਰੀ ਬਣਾਉਣੀ ਹੈਗੀ ਆ। ਠੀਕ ਹੈ, ਜੇ ਤੁਹਾਡੀ ਕ੍ਰੈਡਿਟ ਹਿਸਟਰੀ ਨਹੀਂ ਨਾ ਹੈਗੀ ਵਧੀਆ, ਤਾਂ ਆਉਣ ਵਾਲੇ ਟਾਈਮ ਜਦੋਂ ਵੀ ਤੁਸੀਂ ਗੱਡੀ ਲੈਣੀ ਆ, ਘਰ ਲੈਣਾ ਹੈ, ਤਾਂ ਤੁਹਾਡਾ ਕ੍ਰੈਡਿਟ ਸਕੋਰ ਚੈੱਕ ਹੋ ਕੇ ਹੀ ਤੁਹਾਨੂੰ ਉਹ ਇੰਟਰਸਟ ਰੇਟ ਲਗਾਉਣਗੇ। ਜੇ ਤੁਹਾਡਾ ਕ੍ਰੈਡਿਟ ਵਧੀਆ 700+ ਹੈ, ਤੁਹਾਨੂੰ ਬਹੁਤ ਸਸਤੀ ਪੈ ਜਾਣੀ ਆ। ਜੇ ਤੁਹਾਡਾ ਕ੍ਰੈਡਿਟ ਸਕੋਰ ਡਾਊਨ ਆ ਲਾਈਕ 500 ਜਾਂ 450 ਆ, ਤੁਹਾਨੂੰ ਨਹੀਂ ਮਿਲਣਾ। ਸੋ ਕ੍ਰੈਡਿਟ ਕਾਰਡ ਲੈਣ ਤੋਂ ਬਾਅਦ ਵੀ ਮੈਨੂੰ 1 ਮਹੀਨਾ ਲੱਗ ਗਿਆ ਸੀਗਾ, ਟੂ ਬੀ ਓਨੈਸਟ, ਕ੍ਰੈਡਿਟ ਕਾਰਡ ਲੈਂਦੇ। ਅਤੇ ਉਸ ਤੋਂ ਬਾਅਦ ਹੀ ਮੈਂ ਫਿਰ ਪ੍ਰੋਸੈਸ ਸ਼ੁਰੂ ਕੀਤਾ ਉਹਦਾ। ਹਾਲਾਂਕਿ ਮੇਰੇ ਕੋਲ $2,000 ਤਾਂ ਸੀਗਾ, ਸੋ ਉਹਨਾਂ 'ਚ ਉਹਦੇ ਵਿੱਚੋਂ ਮੈਂ ਖਰਚਾ ਕਰੀ ਗਿਆ। ਅਤੇ ਨੈਕਸਟ ਜਿਹੜਾ ਮੇਰਾ ਮੇਨ ਖਰਚਾ ਸੀਗਾ, ਉਹ ਸੀਗਾ ਟਰਾਂਸਪੋਰਟ ਦਾ, ਕਿਉਂਕਿ ਟਰਾਂਸਪੋਰਟ ਹੁਣ ਚਲੋ ਜਿੰਨਾ ਚਿਰ ਨਾਲ ਜਾਂਦੇ ਸੀ ਤਾਂ ਜਾਂਦੇ ਸੀਗੇ, ਅਤੇ ਜਦੋਂ ਹੁਣ ਕੰਮ 'ਤੇ ਜਾਣਾ ਪਿਆ ਹੈ ਨਾ, ਤਾਂ ਪਹਿਲੇ ਕੁਛ ਦਿਨ ਤਾਂ ਵੀ ਮੈਨੂੰ ਉਬਰ ਕਰਾ ਕੇ ਜਾਣਾ ਪਿਆ, ਕਿਉਂਕਿ ਮੈਨੂੰ ਰਸਤੇ ਦਾ ਨਹੀਂ ਸੀ ਪਤਾ। ਸੋ ਮੈਂ ਬਸ ਇਕੱਲੀ ਲੋਕੇਸ਼ਨ ਪਾਉਂਦਾ ਸੀ, ਐਂਡ ਦੈਨ ਮੈਨੂੰ ਨਹੀਂ ਸੀ ਪਤਾ ਵੀ ਕਿਹੜੀ ਬੱਸ ਕਿੱਧਰ ਨੂੰ ਜਾਂਦੀ ਹੈ, ਅਤੇ ਨਾ ਹੀ ਮੇਰੇ ਕੋਲ ਪਾਸ ਸੀਗਾ। ਅਤੇ 2-3 ਦਿਨ ਤੱਕ ਗਿਆ, ਅਤੇ ਫਿਰ ਮੈਂ ਜੋ ਕੀਤਾ ਹਿਸਾਬ ਲਾਇਆ, ਮੈਂ ਕਿਹਾ ਯਾਰ ਇਹ ਤਾਂ ਬਹੁਤ ਮਹਿੰਗਾ ਪੈ ਰਿਹਾ, ਅਤੇ ਇੰਨੇ ਤਾਂ ਆਪਾਂ ਕਮਾਉਂਦੇ ਨਹੀਂ ਦਿਨ ਦੇ ਵਿੱਚ ਜਿੰਨੇ ਆਪਾਂ ਉਬਰ 'ਤੇ ਲਗਾ ਦਿੰਦੇ ਹਾਂ, ਅਤੇ ਫਿਰ ਖਾਣਾ ਪੀਣਾ ਵੀ ਆ। ਸੋ ਕੁਛ ਦਿਨ ਉਹ ਨਾ ਮੈਂ ਲੋਸ ਦੇ ਵਿੱਚ ਚੱਲਦਾ ਰਿਹਾ, ਤਾਂ ਮੈਂ ਕਿਹਾ ਵੀ ਨਹੀਂ ਇੱਦਾਂ ਨਹੀਂ ਗੱਲ ਬਣਨੀ। ਅਤੇ ਫਿਰ ਬੱਸ ਦਾ ਪਾਸ ਲਿਆ, $6 ਉਹਦਾ ਖਰਚਾ ਆਇਆ। ਬੱਸ ਪਾਸ ਦੀ ਫੀਸ ਆਪਣੀ ਆਲਰੇਡੀ ਪੇਡ ਸੀ ਯੂਨੀਵਰਸਿਟੀ ਵੱਲੋਂ। ਸੋ ਚਲੋ ਆਉਣ ਜਾਣਾ ਤਾਂ ਆਪਣਾ ਫਰੀ ਹੋਇਆ ਹੈ ਨਾ। ਅਤੇ ਹੁਣ ਮੈਂ ਫਿਰ ਬੱਸ ਹੀ ਆਉਣਾ ਜਾਣਾ ਫਰੀ ਹੈ,
कोई गड्डी की टेंशन नहीं, कोई वो नहीं गा भी हाँ जी आपां नूं थोड़ा जिहा वो करना पैना भी खर्चा ज़्यादा कर पैना, कख नहीं। ठीक है, फिर एक होर जिहड़ा खर्चा है जिहड़ा आम तौर ते हो जाता बट आपां गिनते नहीं, दैट इज़ बुक्स मैनूं इत्थे एक दो लैणियां पईआं सी ते उहदे लई मेरा 150 ਦੇ ਅਰਾਊਂਡ ਖਰਚਾ ਜਿਹੜਾ ਸੀਗਾ ਉਹ ਹੋ ਗਿਆ। ठीक है, सो इन्ना तुसीं मन के चलो भी 350 का तुहाडा रेंट का हो गया, 300 के करीब ही तुहाडा फूड का हो गया। ठीक है, टोटल 650, $100 तुहाडा फोन का प्लान हो गया, ये हो गया 650 750 तो अराउंड $70-80 मेरा हो गया सीगा ट्रांसपोर्ट के उपर खर्चा, तो 750 तो 80 ये हो गया 830 तो बाकी कुछ तो बाकी मैं 150 दी लै लियां बुक्स तो अराउंड आपां $1000 ਆਪਾਂ ਆਲਰੇਡੀ ਖਰਚਾ ਕਰ ਚੁੱਕੇ ਹਾਂ। ਪਹਿਲੇ ਮਹੀਨੇ ਦਾ ਤੁਸੀਂ ਖਰਚਾ BC ਦੇ ਵਿੱਚ ਮੰਨ ਕੇ ਚੱਲੋ ਵੀ $1000 ਦਾ ਹੈਗਾ। ਠੀਕ ਹੈ, ਓਨਟਾਰੀਓ ਦਾ ਮੈਨੂੰ ਹਜੇ ਸ਼ੋਰ ਨਹੀਂ ਗਾ ਕਿਉਂਕਿ ਦੇਖੋ ਓਨਟਾਰੀਓ ਦਾ ਤਾਂ ਡਿਫਰੈਂਟ ਪ੍ਰੋਟੋਕੋਲ ਚੱਲਦਾ ਹੈ ਨਾ, ਉੱਥੇ ਵੇਜਸ ਡਿਫਰੈਂਟ ਹੈ, ਉੱਥੇ ਕਿਰਾਏ ਡਿਫਰੈਂਟ ਹੈ, ਬਟ ਮੋਸਟਲੀ ਜੇਕਰ ਆਪਾਂ ਲਗਾ ਕੇ ਚੱਲੀਏ ਜੇ ਤੁਸੀਂ ਕੈਨੇਡਾ ਆਉਣਾ ਨਾ ਤਾਂ ਘੱਟੋ ਘੱਟ $1000 ਤਾਂ ਆਪਦੇ ਜੇਬ ਦੇ ਵਿੱਚ ਐਕਸਟਰਾ ਰੱਖੋ ਵੀ ਪਹਿਲੇ ਮਹੀਨੇ। ਹੋ ਸਕਦਾ ਤੁਹਾਡੀ ਜੋਬ ਲੱਗੇ, ਹੋ ਸਕਦਾ ਤੁਹਾਡੀ ਜੋਬ ਨਾ ਲੱਗੇ, ਸੋ $1000 ਦਾ ਤੁਸੀਂ ਪ੍ਰੋਸੈਸ ਲੈ ਕੇ ਚਲੋ ਵੀ $1000 ਤੁਹਾਡੇ ਕੋਲ ਕੈਸ਼ ਹੋਵੇ। ਠੀਕ ਹੈ, ਐਂਡ ਨੈਕਸਟ ਚੀਜ਼ ਆ ਜਾਂਦੀ ਹੈਗੀ ਵੀ ਆਪਾਂ ਕਿਹੜੀ ਚੀਜ਼ ਆਪਾਂ ਸਭ ਤੋਂ ਪਹਿਲਾਂ ਆ ਕੇ ਕਰਨੀ ਹੈ। ਸਭ ਤੋਂ ਪਹਿਲਾਂ ਆਉਂਦਾ ਸਰ ਤੁਸੀਂ ਲੈਣਾ ਹੈਗਾ SIM ਕਾਰਡ। ਠੀਕ ਹੈ, SIM ਕਾਰਡ ਬਹੁਤ ਇੰਪੋਰਟੈਂਟ ਆ। ਸੈਕਿੰਡ ਚੀਜ਼ ਜਿਹੜੀ ਹੈਗੀ ਉਹ ਹੈਗਾ ਤੁਹਾਡਾ SIN ਨੰਬਰ ਹੋਣਾ ਤੁਹਾਡੇ ਕੋਲ ਬਹੁਤ ਜ਼ਰੂਰੀ। SIN ਨੰਬਰ ਮਿਲ ਗਿਆ, ਹੁਣ ਉਸ ਤੋਂ ਬਾਅਦ ਡਾਇਰੈਕਟਲੀ ਤੁਸੀਂ ਜਾਓ ਆਪਦੇ ਬੈਂਕ ਦੇ ਵਿੱਚ। ਠੀਕ ਹੈ, ਬੈਂਕ ਦੀ ਵੀ ਪਹਿਲਾਂ ਅਪਾਇੰਟਮੈਂਟ ਮਿਲ ਜਾਂਦੀ ਹੈ, ਵਾਕ ਇਨ ਕਰ ਸਕਦੇ, ਬਟ ਅਪਾਇੰਟਮੈਂਟ ਲੈਣੀ ਜ਼ਿਆਦਾ ਵਧੀਆ। ਸੋ ਅਪਾਇੰਟਮੈਂਟ ਲਓ ਅਤੇ ਉੱਥੇ ਆਪਦਾ SIN ਨੰਬਰ ਦਿਓ, SIN ਨੰਬਰ ਦੇ ਕੇ ਤੁਹਾਨੂੰ ਕ੍ਰੈਡਿਟ ਕਾਰਡ ਮਿਲ ਜਾਣਾ ਐਂਡ ਦੈਨ ਯੂ ਕੈਨ ਯੂਜ਼ ਯੂਰ $2000। ਜੇ ਮੰਨ ਲਓ ਕਈ ਵਾਰੀ ਹੁੰਦਾ ਨਾ ਵੀ ਆਪਣੇ ਕੋਲ ਕੈਸ਼ ਘੱਟ ਹੁੰਦਾ, ਆਪਾਂ ਡਾਇਰੈਕਟ ਫਲਾਈਟ ਲੈ ਕੇ ਆਏ ਨੂੰ ਚੱਲ ਕੋਈ ਨਹੀਂ GIC ਜਾਂਦੇ ਸਰ ਮਿਲ ਜਾਂਦੀ, ਬਟ ਕਈ ਵਾਰੀ ਦਿੱਕਤ ਆ ਜਾਂਦੀ ਹੈ। ਸੋ ਹੈਵ ਕ੍ਰੈਡਿਟ ਕਾਰਡ ਫॉर yourself। ਠੀਕ ਹੈ, ਮੇਨ ਤੁਹਾਡਾ ਇੱਥੇ ਕ੍ਰੈਡਿਟ ਕਾਰਡ ਨੇ ਤੁਹਾਡੀ ਜ਼ਿੰਦਗੀ ਬਣਾਉਣੀ, ਡੈਬਿਟ ਕਾਰਡ ਨੇ ਕੁਛ ਨਹੀਂ ਕਰਨਾ। ਸੋ ਉਸ ਤੋਂ ਬਾਅਦ SIM ਹੋ ਗਿਆ ਅਤੇ ਫਿਰ ਆ ਜਾਂਦਾ ਹੈਗਾ ਵੀ ਤੁਸੀਂ ਆਪਦਾ ਟਰਾਂਸਪੋਰਟ ਕੋਸਟ ਕਿਵੇਂ ਘਟਾਉਣੀਆਂ ਨੇ। ਗੱਡੀ ਲੈਣੀ ਹੈ, ਗੱਡੀ ਲੈ ਸਕਦੇ ਹੋ ਬਟ ਬਰਬਾਦ ਹੋ ਜਾਓਗੇ। ਸੋ ਆਈ ਵੁੱਡ ਰეკਮੈਂਡ ਕਿ ਯੂਜ਼ ਯੂਅਰ ਟਰੈਵਲ। ਓਕੇ, ਬੱਸਿਸ ਦਾ ਤੁਸੀਂ ਯੂਜ਼ ਕਰੋ, ਜ਼ਿਆਦਾ ਬੈਟਰ ਆ। ਐਂਡ ਇੱਕ ਫਿਰ ਲਾਸਟਲੀ ਜੋਬ ਲੱਭਣੀ ਇੰਪੋਰਟੈਂਟ ਆ। ਸੋ ਬਹੁਤ ਸਾਰੇ ਰੈਜ਼ਿਊਮੇਜ਼ ਜਿਹੜੇ ਹੈਗੇ ਉਹ ਬਹੁਤ ਲੋਕ ਗਲਤ ਬਣਾਉਂਦੇ ਆ ਹੈ ਨਾ। ਮੰਨ ਲਓ ਕੋਈ ਕਾਮਰਸ ਦਾ ਹੁੰਦਾ ਸਟੂਡੈਂਟ ਅਤੇ ਉਹ ਅਪਲਾਈ ਕਰਦਾ ਹੈਗਾ ਵੀ ਹਾਂਜੀ ਮੈਂ ਲੇਬਰ ਜੋਬ ਕਰਨੀ, ਬਟ ਦੈਟ ਇਜ਼ ਨਾਟ ਰੈਕਮੈਂਡਡ। ਓਕੇ, ਸੋ ਵਟ ਯੂ ਸ਼ੁੱਡ ਡੂ ਇਜ਼ ਯੂ ਸ਼ੁੱਡ apply for only relevant jobs, okay, only those। so ਜਿਹੜੀ ਚੀਜ਼ ਦੇ ਵਿੱਚ ਤੁਹਾਡਾ ਐਕਸਪੀਰੀਅੰਸ ਹੋਵੇ ਉੱਥੇ ਹੀ ਤੁਸੀਂ ਅਪਲਾਈ ਕਰੋ। ਸੋ ਦ ਬੈਸਟ ਥਿੰਗ ਇਜ਼ ਕਿ ਤੁਸੀਂ ਸਿਰਫ ਉਹਨਾਂ ਜੋਬਸ ਲਈ ਅਪਲਾਈ ਕਰੋ ਜਿਹੜੇ ਤੁਹਾਡੇ ਰੈਲੇਵੈਂਟ ਹੋਣ। ਸੋ ਨੈਕਸਟ ਆਈਲ ਟੈਲ ਯੂ ਹਾਊ ਟੂ ਮੇਕ ਅ ਰੈਜ਼ਿਊਮੇ, ਹਾਊ ਟੂ ਫਾਈਂਡ ਜੋਬਸ ਇਨ ਅ ਨੈਕਸਟ ਵੀਡੀਓ। ਓਕੇ, ਸੋ ਦੈਟਸ ਆਲ ਫॉर ਰਾਈਟ ਨਾਓ। ਕੰਮ 'ਤੇ ਚੱਲਦੇ ਹਾਂ। ਓਕੇ, ਬਾਏ ਬਾਏ, ਸੀ ਯੂ ਇਨ ਦ ਨੈਕਸਟ ਵੀਡੀਓ।